ਫੌਜੀ ਪਤੀ ਵੱਲੋਂ ਪਹਿਲੀ ਪਤਨੀ ਨੂੰ ਬਿਨਾਂ ਤਲਾਕ ਦਿੱਤੇ ਹੀ ਦੂਸਰਾ ਵਿਆਹ ਕਰਾਉਣ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਪੀੜਿਤ ਲੜਕੀ ਇਨਸਾਫ ਲੈਣ ਲਈ ਪੁਲਿਸ ਥਾਣਿਆਂ ਦੇ ਚੱਕਰ ਕੱਟ ਰਹੀ ਹੈ। ਜਾਣਕਾਰੀ ਦਿੰਦਿਆਂ ਕਮਲਜੀਤ ਕੌਰ ਨੇ ਕਿਹਾ ਕਿ ਉਹਨਾਂ ਦੀ ਇੱਕ ਛੋਟੀ ਬੇਟੀ ਵੀ ਹੈ ਅਤੇ ਸਿਆਸੀ ਦਬਾਅ ਕਾਰਨ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਸੰਬੰਧੀ ਪੀੜਿਤ ਲੜਕੀ ਦੁਆਰਾ ਸਾਰੇ ਸਬੂਤ ਵੀ ਪੇਸ਼ ਕੀਤੇ ਗਏ ਹਨ। ਇਸ ਸੰਬੰਧੀ ਫੌਜੀ ਮਨਜੀਤ ਸਿੰਘ ਦੇ ਪਿਤਾ ਦਾ ਕਹਿਣਾ ਹੈ ਕਿ ਇਹ ਜਾਇਦਾਦ ਲੈਣ ਲਈ ਦੋਸ਼ ਲਗਾ ਰਹੀ ਹੈ। ਇਸ ਮਾਮਲੇ ਦੀ ਜਾਂਚ ਕਰ ਰਹੇ ACP ਦੱਖਣੀ ਨੇ ਕਿਹਾ ਕਿ ਇਸ ਮਾਮਲੇ ਸੰਬੰਧੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਬਲਕਾਰ ਸਿੰਘ ਜੀ ਪਿੰਡ ਰਣਗੜੇ, ਮਨਜੀਤ ਸਿੰਘ ਜੀ, ਇੱਥੋਂ ਇਹਨਾਂ ਦਾ ਰੌਲਾ ਪੈ ਗਿਆ। ਮੁੜ ਕੇ ਇਹਨੂੰ ਜਦੋਂ ਕਹਿਣ ਲੱਗੀ ਵੀ ਮੈਂ ਛੱਡਣਾ ਆਉਂਦਾ ਅਤੇ ਮੈਂ ਉਹ ਆਉਂਦਾ ਵੀ ਕਹਿੰਦੀ ਮੈਨੂੰ ਪਲਾਟ ਲੈ ਦੇ। ਪਲਾਟ ਇਹਨੇ ਲੋਨ ਲੈ ਕੇ 7 ਲੱਖ ਦਾ ਲੋਨ ਲਿਆ, ਪਰਸਨ ਲੋਨ ਲੈ ਕੇ 2 ਲੱਖ ਪਹਿਲਾਂ ਦਿੱਤਾ ਸੀ, 1.25 ਲੱਖ ਰੁਪਈਆ ਜੇ ਰਹਿਣ ਡਿਆ ਉਹਦਾ ਇਹਨੇ ਚੈੱਕ ਦਿੱਤਾ। ਵੇਖੋ ਜੀ, ਨਹੀਂ ਉਹ ਸਾਨੂੰ ਇਸ ਕਾਨੂੰਨ ਦੇ ਬਾਰੇ ਜਾਣਕਾਰੀ ਨਹੀਂ ਹੈਗੀ, ਇਸ ਕਾਨੂੰਨ ਇਹ ਅਨਪੜ੍ਹ ਬੰਦੇ ਆ, ਇਹਨੂੰ ਇਸ ਗੱਲ ਦਾ ਨਹੀਂ ਪਤਾ। ਠੀਕ ਹੈ, ਧੰਨਵਾਦ ਜੀ। ਮੇਰਾ ਨਾਮ ਕਮਲਜੀਤ ਕੌਰ, ਤਰਨ ਤਾਰਨ ਰੋਡ, ਦਸ਼ਮੇਸ਼ ਨਗਰ। ਮੇਰੇ ਹਸਬੈਂਡ ਦੇ ਨਾਲ ਵੈਸੇ ਹੀ ਘਰੇਲੂ ਝੜਾ ਚੱਲਦਾ ਪਿਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਤਲਾਕ ਦਿੱਤੇ ਤੋਂ ਬਿਨਾਂ ਹੀ ਦੂਸਰੀ ਮੈਰਿਜ ਕਰਵਾਈ। ਕਿਰਨਦੀਪ ਕੌਰ, ਗੁਨਵਾਲ ਪਿੰਡ। ਉਹ ਕੁੜੀ ਵਾਲਿਆਂ ਨੂੰ ਵੀ ਪਤਾ ਸੀ ਕਿ ਮਨਜੀਤ ਵਿਆਹਿਆ ਹੋਇਆ ਵਾ। ਮੇਰੀ ਨਨਾਣ ਬਲਜੀਤ ਕੌਰ, ਉਹਨੇ ਹੀ ਰਿਸ਼ਤਾ ਕਰਾਇਆ ਵਾ, ਉਹਨਾਂ ਦੇ ਘਰ ਦੇ ਲਾਗੋ ਹੀ ਕੁੜੀ ਆ। ਸਾਰਾ ਕੁਛ ਜਾਣ ਬੁੱਝ ਕੇ ਹੋਇਆ। ਮੇਰੇ ਹਸਬੈਂਡ ਆਰਮੀ ਦੇ ਵਿੱਚ ਨੇ, ਸਿਪਾਹੀ ਨਹੀਂ। ਉਹਨਾਂ ਦੀ ਫੈਮਿਲੀ ਦੇ ਨਾਲ ਮੇਰੀ ਗੱਲਬਾਤ ਇਹੀ ਹੋਈ ਆ ਕਿ ਪ੍ਰੈਸ਼ਰ ਪਾਉਂਦੇ ਰਹੇ ਮੇਰੇ 'ਤੇ ਵੀ ਤਲਾਕ ਦੇ, ਤਲਾਕ ਵੀ, ਤਲਾਕ ਲੈਣ ਨੂੰ ਕਹਿੰਦੇ ਰਹੇ ਆ। ਅਤੇ ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦੀ ਰਹੀ ਹਾਂ, ਮੈਂ ਵਾਸਤੇ ਪਾਉਂਦੀ ਰਹੀ ਹਾਂ, ਤਰਲੇ ਕੱਢਦੀ ਰਹੀ ਉਹਨਾਂ ਦੇ ਕਿ ਮੈਂ ਤਲਾਕ ਨਹੀਂ ਦੇਣਾ, ਵੀ ਮੈਂ ਮਨਜੀਤ ਨਾਲ ਰਹਿਣਾ ਵਾ। ਹਾਂਜੀ, ਮੈਂ ਦਰਖਾਸਤ ਦਿੱਤੀ ਹੋਈ ਆ, ਜੋ ਵੀ ਕਰਤਾ ਧਰਤਾ ਇਹਨਾਂ ਦਾ ਸਾਰਾ ਕਰਾਉਣ ਵਾਲਾ, ਮਨਜੀਤ ਦਾ ਦੂਸਰਾ ਵਿਆਹ ਕਰਾਉਣ ਵਾਲਾ, ਮਨਜੀਤ ਨੂੰ ਧਮਕੀਆਂ ਦੇ ਕੇ ਉਹਦਾ ਵਿਆਹ ਕੀਤਾ ਗਿਆ ਵਾ, ਹਰਜੀਤ ਸਿੰਘ ਉਹਦਾ ਨਾਮ ਆ, ਸਾਬਕਾ ਸਰਪੰਚ ਆ ਉਹਨਾਂ ਦੇ ਪਿੰਡ ਦਾ, ਕਰਤਾ ਧਰਤਾ ਸਾਰਾ ਕੁਛ ਉਹੀ ਆ। ਇਹ ਤਾਂ ਸਰ ਮੈਨੂੰ ਪਤਾ ਨਹੀਂ ਆ ਕਾਰਵਾਈ, ਪਰ ਮੈਂ ਪ੍ਰਸ਼ਾਸਨ ਤੋਂ ਇਹੀ ਅਪੀਲ ਕਰਦੀ ਹਾਂ ਕਿ ਜੋ ਵੀ ਮੁਜ਼ਲਮ ਆ, ਦੋਸ਼ੀ ਨੇ, ਜਿਨ੍ਹਾਂ ਨੇ ਮੇਰੀ ਲਾਈਫ ਬਰਬਾਦ ਕੀਤੀ, ਮੇਰੇ ਬੱਚੇ ਦੀ ਲਾਈਫ ਬਰਬਾਦ ਕੀਤੀ ਆ, ਉਹਨਾਂ ਦੇ ਸਖ਼ਤ ਤੋਂ ਸਖ਼ਤ ਕਾਰਵਾਈ ਹੋਵੇ।